ਕੁੱਲਰ ਪੀਜ਼ਾ ਦੀ ਗੱਲ ਕੀਤੀ ਜਾਵੇ ਉਹਦੀ ਵੀਡੀਓ ਬੜੀ ਵਾਇਰਲ ਹੋਈ ਸੀ। ਵੀਡੀਓ ਬਣਾਉਣੀ ਉਹ ਗਲਤ ਸੀਗੀ, ਸਾਰੀ ਗਲਤੀ ਉਹ ਵੀਰ ਦੀ ਹੈ ਜਿਹਨੇ ਆਣਾ ਵੀਡੀਓ ਬਣਾਈ ਆ। ਬਟ ਟ੍ਰੈਂਡਿੰਗ ਸਾ ਚੱਲੀ ਜਾਂਦੇ ਨੇ ਚੀਜ਼ਾਂ ਜੀ, ਵੈਸੇ ਕੁੱਲੜ ਪੀਜ਼ੇ ਵਾਲੇ ਚੱਲ ਰਹੇ ਨੇ ਨਾ। ਵੀ ਆਪਾਂ ਨੂੰ ਪਬਲਿਕ 'ਚ ਨਹੀਂ ਜਾਣਾ ਚਾਹੀਦਾ ਕਿ ਹਾਂ ਵੀ ਬੈਡਰੂਮ 'ਚ ਆਪਣਾ ਮੋਬਾਈਲ ਲੈ ਕੇ ਬੈਠ ਜਾਈਏ। अपने फोन अजकल एप्स ने लीक बहुत छेती होंगे वीडियो तो गलती हुई जी। एक मूर्खा तो सारे मूर्ख ना बनो, तो शेयर करो ना वीडियो। दूसरी गल भी अभी परसनल लाइफ में ना सोशल मीडिया से करना लै गए कि अपनी आपकी जिंदगी खुद की है तो उन्होंने कैमरे में क्यों कैप्चर कर दो। बिल्कुल बिल्कुल, आप दूसरे दोष देने तो अपनी परसनल लाइफ में आप क्यों कैमरे कर दें। सोशल मीडिया वाले तो जो एक गल लैके गल बह जाते हैं शाम तक तो फिर वही चलता रहता है। सोशल मीडिया के जी अजक सू फायदे बहुत है तो नुकसान भी इन्होंने चीज़ों के बहुत है। चढ़ती कला टाइम टीवी देख रहे सारे प्यार भरी सत श्रीकाल। अज इंसान की गल की जाए तो इंसान जोड़ा है फोन के इन्ना व्यर्थ हो चुका है कि लगातार जो सोशल मीडिया से जो वीडियो आदि ने लगातार एक दूजे जी शेयर की जाए ने कि फायदा है वीडियो शेयर कर आखिर बिना सोचे समझे तुसी वीडियो शेयर कर देने हो तो कई जी जिंदगी है वो खराब भी हो सकती है। असी गलबात करांगे टीचर साहबाना दे नाल क्योंकि जिहड़ा हर एक इंसान को वट्सएप ग्रुप है सोशल मीडिया है तो किस तरह जिहड़ा उसनु यूज़ किया जाता है। सो क्योंकि टीचर की असी राय लैण दी गलबात करांगे। मैडम जी सत श्रीकाल जी। सत श्रीकाल मैडम जी। सोशल मीडिया चलाने हो सी? हाँ जी चलाते हैं। तो मैडम किन्ने घंटे जो जिहड़ा फोन यूज़ करते हो सी? टाइम काफ़ी लग जाता जे चैक ना किया जाए तो टाइम तो बहुत लग जाता है। ओके सो चैक तो करना पैंदा अपने आप नूं। सोशल मीडिया तो पर की खास की जिहड़ा देख दो तुसी खास तौर ते क्योंकि अजकल जिहड़ा गल की जाए का सोशल मीडिया तो इदा चीज़ा आ रही ने आपां लगातार एक दूजे नूं जिहड़ा शेयर करते हैं की कुछ खास की देखदे हो कोई ज्ञान की चीज़ा की देखदे हो? क्योंकि मेरा विशा फाइन आर्ट है तो मैं सारिया जो भी सोशल मीडिया से देखी आर्ट नाल रिलेटिड ही हुंदा। ओके तो मैडम अजकल की गल की जाए जो शिशो सोशल मीडिया चल रहा है तुम्हें लगता सही है क्योंकि ट्रेंडिंग की गल की जाए हर एक इंसान जो चीज़ देखता जी ट्रेंडिंग चल रही है? मेरी एज के अनुसार ट्रेंडिंग के उत्ते ज़्यादा जोर नहीं होंदा। मैं तो अपने आर्ट नाल रिलेटिड ही देखती हाँ पर अपने क्योंकि मैं टीचर हाँ अपने आस पास बच्चों नूं देखती हाँ घर च बच्चों नूं देखती हाँ तो बच्चे तो हर तरह की लिमिटलैस उन्हों का टाइम लगता फोन पर। ओवर अ पीरियड ऑफ टाइम मैं देखा कि बच्चे किताबा छड चुके हैं तो सारा टाइम फोन पर ही बीता और फोन के उत्ते चाहे वो यूजेज का टाइम आ जाता है पर वह चीज़ उन्होंने किसी तरह रोकती नहीं है। मैडम गल की जाए वट्सएप की अपने को इदा दिडिया वीडियो आदि ने अपना तरह तरह एक दूजे जो वट्सएप के उपर सेंड कर दें तुम लगता भी वो वीडियो शेयर करना किसी की जिंदगी भी खराब सकती है क्योंकि जेकर आप गल की जाए एक कपल ने उन्होंने वीडियो आई सी तो लगातार जी इस तरह वायरल हुई कि उन्होंने मरने मजबूर किया गया कि तुम लगता कि सही है? ये बिल्कुल नहीं सही, बिल्कुल गलत है। और मैं लगता है हर एक अलग अलग जी स्ट्रैटा है या कैटेगरीज है उसके जिन्हें पढ़े लिखे बच्चे हैं सियाने हैं व्हाट्सएप यूज़ करते हो या सोशल मीडिया फेसबुक इंस्टाग्राम? तो थोड़ा टाइम जिस तरह अपने लेक्चर्स देखने या मतलब पेंटिंग्स देखनी या मेरा भी सब्जेक्ट सेम है जिदा मैम का। हाँ जी बस वो थोड़ा बहुत देखीदा है बल्कि बच्चों भी रोकीदा साडे बच्चे भी एडिक्टिड है पर असी उन्होंने रोकते हैं इस चीज़ के फायदे दसते हैं नुकसान दसते हैं भी पढ़ाई लिए तो ठीक है पर अगर तुसी लगातार शॉर्ट वीडियोज़ जड़िया चलदियाँ अजकल वो देखी जाओगे तो वो टाइम का भी नहीं पता चलता तो पता नहीं कि कंटेंट्स आते हैं वो इस करके उन्होंने भी होंगे ना। मैंने जब आप परिवार के बैठे होंगे हर एक बंदा कहता अजकल ट्रेंडिंग वीडियो चल रही है उन्होंने भी सर्च करते हो कि नहीं? नहीं अगर तो कोई एजुकेशनल है फिर सर्च करी दी अदरवाइज। मैडम एक टीचर हो तुम कि खास तौर पर मैसेज देना चाहते हो क्योंकि अब जरा युग हो गया क्योंकि परिवार के पांच मैंबर होंगे पांचों को अलग अलग फोन होंगे अलग अलग बैड के उपर बैठे होंगे अपना व्हाट्सएप से उंगलियां घुमाई जाते हैं फेसबुक चलाई जाते हैं इंस्टाग्राम चलाई जाते हैं तुम्हें लगता नहीं वो प्यार जो मुहब्बत से खत्म होती जा रही है? हाँ जी पर यह है ना कि पेरेंट्स की भी एक रिस्पोंसिबिलिटी बनती है कि किवें तुसी अपने मतलब बच्चों की जां स्टूडेंट्स की एज ए टीचर मतलब स्टूडेंट्स की किवें तुसी करनी है ग्रोथ करनी मतलब उन्होंने की दसना की है ना ये सारा। करना चाहवा असि
ਅਸੀਂ ਵਰਤ ਬੜੀ ਤਰ੍ਹਾਂ ਦੇ ਰੱਖਦੇ ਹਾਂ ਮੈਨੂੰ ਲੱਗਦਾ ਹੁਣ ਇੱਕ ਟਾਈਮ ਐਸਾ ਆ ਜਾਏਗਾ ਜਦੋਂ ਸਾਨੂੰ ਫੋਨ ਦਾ ਵਰਤ ਰੱਖਣ ਦੀ ਲੋੜ ਹੈ ਉਸ ਤੋਂ ਆਪਣੇ ਆਪ ਨੂੰ ਕਲੀਨ ਕਰਨ ਦੀ ਲੋੜ ਹੈ ਕਲੀਨਿੰਗ ਅਸੀਂ ਬਾਡੀ ਦੀ ਸਪਿਰਚੁਅਲਿਟੀ ਦੀ ਕਰਦੇ ਹਾਂ ਪਰ ਜਿਹੜੀ ਇਸ ਮੀਡੀਆ ਦੇ ਥਰੂ ਸਾਡੇ ਕੋਲ ਨੌਲੇਜ ਆ ਰਹੀ ਹੈ ਉਸ ਦੀ ਫਾਸਟਿੰਗ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਆਪਣੇ ਆਪ ਨਾਲ ਜੁੜ ਸਕੀਏ मैडम जी गल की हो मैडम कपल की वीडियो बड़ी वायरल हुई उस तो बाद हर एक इंसान ने मैं भी बहुत लोगों को शेयर की होनी क्योंकि साडा भी मीडिया का काम है कि तुम्हें लगता है कि वह जायज़ सी वीडियो जी शेयर करनी क्योंकि एक परिवार की जिंदगी होंगी है तो उस तो बाद इदा वीडियो वायरल की गई उन्होंने जोड़ा मजबूरन जोड़ा है मीडिया के सामने आना पाया फ्रैंकली जी आई हैव नॉट सीन द वीडियो एंड आई हैव नो आइडिया अबाउट इट बट जे रही कल जो डीटॉक्स कह रहे हो अज की डेट सू डीटॉक्स ऑफ मोबाइल फोनस या सोशल मीडिया ज़्यादा जरूरी हो गया बिकॉज ये नैगेटिविटीज़ ज़्यादा बहर आ गई रादर दैन पॉजिटिव और जो एसपैक्ट्स है जे आप आर्टिफिशियल इंटैलीजेंस के दौर पर चल रहे हैं जितने आर्टिफिशियल इंटैलीजेंस है बट आई थिंक वो कितना कितने असी बेसिक इंटैलीजेंस लैक कर लग गए हैं और मैं लगता सोशल मीडिया का एक रिस्ट्रिक्शन हर एक एक अपनी सेंस ऑफ रिस्पोंसिबिलिटी पता होनी चाहिए है कि वो प्रोज एंड कॉन्स की हैं और अकॉर्डिंगली काम किया जाए तो वो ज़्यादा बेटर है सो बिल्कुल जिकर जिस तरह गल की फिर टीचर के विचार लेने असी जरा कुछ पटियाला वासियों के भी विचार जरा साझे करेंगे भाई जी सोशल मीडिया चलाने उसी हाँ जी भाजी बिल्कुल चलाने किन्ने घंटे भाई यूज़ करते हो भाजी अजक मेरे ख्याल में सारी नॉलेज ही सोशल मीडिया तो मिलती है भी चाहे स्कूल है चाहे कुछ भी हैगा भी सोशल मीडिया तो बिना मैं नहीं लगता भी किसी जानकारी कोई हासिल होंगी है तो बिना मैं लगता भी जब तक भी सवेरे अपना उठते सर फोन ना चैक करिए एवं लगता भी अभी दुनिया है ही नहीं भाई जिस तरह गल की आवे क्योंकि आप जो अक्सर ही देखते आप जो ट्रेंडिंग वीडियो चल रही होंगे आप देखते हैं जो कपल की वीडियो एक वायरल हुई है वो देखी तुम हाँ जी देखी है पर बड़ी बड़ी मंदभागी घटना हैगी है पर अपन कुछ भी शेयर करने तो पहले ना सोचना चाहिए सोशल मीडिया के जो अजक सू फायदे बहुत है तो नुकसान भी इन चीज़ों के बहुत है हूँ नुकसान तुम देख सकते हो भी पिछले दिन एक जी वीडियो जी गल कर रहे हो भी कपल की वीडियो वायरल हुई है ये नुकसान है भी कुछ लोग बिना सोचे समझे भी ये चीज़ा शेयर कर देंगे कई लोगों की जी है जाना मुसीबत पा देंगे कई परिवार उजड़ जाते हैं मतलब अपने आप को फेस नहीं कर पा रहे लोग भी ये गलत है अजी वीडियो सू सोशल मीडिया के मतलब जी फेसबुक में भी चाहिए इन्होंने उपर बैन होना चाहिए किसी तरीके दे नाल कोई लॉ होना चाहिए है तो भाई आप सवेरे आप उठते हैं कोई इदा दीडियो भी आदि है पांच लोगों भेजो दस लोगों भेजो तो वीडियो फोटो भी आदि ने थोड़ी मनोकामना पूरी होगी कि इदा दीडियो आदि आप समझ लगता नहीं अपनी भी जिम्मेवारी बनती है भी आप उन्होंने ना शेयर करिए कि इदा मनोकामना पूरी हो जाती है अपने एक दूजे फोटो भेजन के भाई साहब अपना भारत देश है उरे अलग अलग तरह के लोग रेंगे है उरे वहम भरम ज़्यादा है भी सवेरे उठते हैं पांच लोगों को भेजो तो मनोकामना पूरी होएगी हूँ आप एक गल हैगी है भी जी चीज़ साड़ी किस्मत नहीं हैगी थाली रोटी पा ली असी सोची भी साड़ी है जब तक आप हाथ नहीं लावे साडे मूँह च नहीं जानी मेहनत करनी चाहिए है सानू भी आ चीज़ा वहम भरम वाल ध्यान नहीं देना चाहिए पांच लोगों वाल दस लोगों वाल शेयर करो कमेंट करो एवं तो कुछ नहीं करना चाहिए पढ़े लिखे हैं जे ये आप ज्ञान प्राप्त हो रहा पर उस ज्ञान की है जी समझदारी वरतों भी करो कुछ भी मतलब शेयर करने तो पहला जरा जरूर एक बार सोचो भी किसी का परिवार ना खराब हो जाए किसी की जिंदगी ना खराब हो जाए कई इज्जत नाल खिलवाड़ हो जाता है आम लोगों ने भाई जी की कहना चाहते हैं क्योंकि कुल्लड़ फीजे वाले की जो वीडियो वायरल हुई तो लोगों ने बड़ा जरा ट्रोल बनाए इंस्टाग्राम से फेसबुक से तो लोगों को मैसेज देना चाहते हैं क्योंकि उन्होंने परिवार के भी एक छोटा बच्चा होया तो इस तरह जरा हूँ फेस दिखाने जोगे ने अपना काम करने जोगे भाजी सोशल मीडिया के नाल जिमें अजक आप कहें बेरोज़गारी बहुत वध गई हर बंदा फोन पर लग्या पाया जिहड़ा नैट जिहड़ा इंटरनेट हैगा उन्होंने नैट फ्री करके लोगों को बेरोज़गार करता उसी तरीके नाल कुछ लोगों ने जिहड़ा सोशल मीडिया अपने कमाई का साधन भी बना लिया अपने जिहड़े फॉलोअर देखते हैं भी वध तो वध शेयर कमेंट लाइक होंगे हैं सोशल मीडिया फेसबुक तो इन्हों पैसे आते हैं उसके चक्कर अपने फॉलोअर वधाने के चक्कर लोग बिना सोचे समझे कोई अजीब वीडियो पा देंगे वीडियो पा देंगे जिदे कारण कई लोगों के परिवार खराब हो रहे हैं उन्होंने रिश्ते खराब हो रहे हैं तो जिदे कारण साडा समाज में भी है शर्म आनी चाहिए है सो बिल्कुल जिस तरह ने कहा कि साढ़े जो समाज में भी जी है वो शर्म आनी चाहिए असं जरा होर लोगों भी गलबात करा अंकल जी सताल जी की करते हो अंकल जी सैकल स्टैंड है ਤੁਸੀਂ ਅੰਕਲ ਜੀ ਸੋਸ਼ਲ ਮੀਡੀਆ ਚਲਾਉਂਦੇ ਹੋ ਫੋਨ ਤੇ ਸੋਸ਼ਲ ਮੀਡੀਆ ਚਲਾਉਂਦੇ ਆ ਜੀ ਤੁਹਾਨੂੰ ਲੱਗਦਾ ਅੱਜ ਕੱਲ ਕੀ ਚੱਲ ਰਿਹਾ ਸੋਸ਼ਲ ਮੀਡੀਆ ਦੇ ਉੱਪਰ ਸੋਸ਼ਲ ਮੀਡੀਆ ਤੇ ਬਿਲਕੁਲ ਝੂਠ ਤੂਫਾਨ ਚੱਲ ਰਿਹਾ ਅੱਛਾ ਕਿੱਦਾਂ ਦਾ ਝੂਠ ਚੱਲ ਰਿਹਾ ਬਿਲਕੁਲ ਬੇਕਾਰ ਵੀਡੀਓ ਪਾਉਂਦੇ ਨੇ ਜੀ ਕਈ ਤਾਂ ਇਦਾਂ ਦੇ ਵੀਡੀਓ ਪਾਉਂਦੇ ਨੇ ਕਿ ਦੇਖਣ ਲਾਇਕ ਨਹੀਂ ਹੁੰਦੀ ਅੰਕਲ ਜੀ ਤੁਹਾਡੀ ਉਮਰ ਦੀ ਗੱਲ ਕੀਤੀ ਜਾਵੇ ਤੁਸੀਂ ਜਿਹੜਾ ਜਿਹੜੀ ਹੁਣ ਵੀਡੀਓ ਆ ਰਹੀ ਨਾ ਪਹਿਲਾਂ ਕਦੇ ਦੇਖੀ ਆ ਦੀ ਨਹੀਂ ਜੀ ਬਿਲਕੁਲ ਨਹੀਂ ਦੇਖਿਆ ਜੀ ਪਹਿਲਾਂ ਤਾਂ ਮੋਬਾਈਲ ਵੀ ਹੁੰਦਾ ਸੀਗਾ ਜੀ ਅੱਛਾ ਹਾਂਜੀ ਹਾਂਜੀ तो की लगता तुम जो इदा दीडियो आते हैं तो लगता नहीं कि समाज में जो गंदा मैसेज आता है बहुत ज्यादा गंदा मैसेज आता जी सही मैसेज पाने चाहिए तो की कुछ खास की आता जो फोन देखते हो कि ट्रेंडिंग की देखते हो खास खास तो अभी गुरबाणी देखते हैं जी अच्छा हाँ जी हाँ जी चंगे चंगे वीडियो देखते हैं परिवारक वीडियो देखते हैं जी
असी लोगों के नाल गलबात कर रहे हैं क्योंकि सोशल मीडिया के उपर जरा हर एक इंसान जरा बिजी रहा है कि किन्ने के फायदे ने किन्ना को नुकसान है। भाजी सोशल मीडिया चलाने हो कि नहीं? हाँ जी थोड़ी बहुत चला लेना। अच्छा भाजी की ट्रेंडिंग की जा रहा है अजकल? ट्रेंडिंग तो कुछ भी देखते रहो, सब कुछ अवेलेबल है। अच्छा जी, जिन्होंने जो पसंद है वो देखता रहे। भाजी तुम्हें लगता है नुकसान भी बहुत है सोशल मीडिया का, क्योंकि आप जरा ज्ञान की चीज़ा घट जो फलाफालतू चीज़ा होंगे जो आप देखते हैं ज़्यादातर। हाँ जी जी, इन्ना नुकसान बहुत ज़्यादा है क्योंकि चंगा जिन्ना यदा यूज होना चाहिए वह हो नहीं रहा। बहुत बेनीफिशियल भी इनू यूज जो चंकी तरीके जाए तो बहुत बेनीफिशियल भी हो सकती है, बट वो उस तरीके यूज करता नहीं कोई। भाजी तुम्हें लगता नहीं जिस तरह आप वीडियो आती अपने को वट्सएप से ज इंस्टाग्राम से आप करते हैं तड़ा तड़ा अगे भेज दें, तुम्हें लगता नहीं अपन सोच समझ के जी वीडियो भेजनी चाहिए है? हाँ जी हाँ जी बिल्कुल, सोच समझ के कुछ भी पहला देखो उन्हों परखो वे की सही है की गलत है, जो किसी दे हेल्प हो सकती है वो उस चीज़ न किसी की तो उन्होंने जरूर शेयर करना चाहिए, नहीं तो फिर कोई वह फायदा नहीं। भाजी कुल्लर पिज्जा की गल की जाए वो वीडियो बड़ी वायरल हुई सी, वो ट्रेंडिंग जी लगातार चल रही, तुम्हें लगता नहीं इस तरह की वीडियो जी समाज में एक गलत मैसेज पहुँचाता? तो अपनी आप गल की जाए आप भी लोगों को भेज दें। मैं ये बारे च मैं जानकारी रखता नहीं, मैं सुनया नहीं ये बारे। अच्छा भी की यह चीज़ है मैं पता नहीं ये बारे। हाँ जी भाजी की कहना चाहते, क्योंकि सोशल मीडिया जरा एक इदा की प्लेटफॉर्म बन गया, घर के जरा पांच मैंबर होंगे ने, पंजा को फोन होंगे एंड्रॉयड तो अपने आप बैड के उपर लगे होंगे, उंगलों मार रहे होंगे ने, कोई इंस्टाग्राम चला रहा, कोई फेसबुक चला रहा, तुम्हें लगता नहीं एक प्यार जरा समाजिक ताना बाणा से खत्म हो चुके हैं? हाँ जी ये बिल्कुल सही कहा तुम, इसी करके लोगों पढ़न की हैबिट रीडिंग की हैबिट पानी चाहिए है, घरद बैठ के गल्ला करनिया चाहिए ने, हमेशा फोन पर लग के टाइम वेस्ट हों सारा सारा टाइम, तो रीडिंग की हैबिट पानी चाहिए है, अपन के नाल बैठना चाहिए जो टाइम का चंगा यूज़ हो सके। सो बिल्कुल जिस तरह ने कहा कि चंगा यूज़ हो सके। भाई जी तुम भी चलाने को सोशल मीडिया के नहीं? चला लें कि घंटे चलाने भाई जी? घंटे का तो हिसाब ही नहीं रहा चला लगे बंदा। अच्छा जी, मतलब कई बार तो सारा दिन ही हो जाता ना? हाँ जी हाँ लग जाते हैं। पर की खास की चल रहा है ट्रेंडिंग अजकल की चल रहा है? ट्रेंडिंग ही आही बस वीडियो बना लो रील्स बना लो और की यही चीज़ा ने बस ट्रेंडिंग से। भाजी कूलर पिज्जे वाली की वीडियो आई देखी तुम भाजी? नहीं वीडियो तो नहीं मैं देखी, वैसे सुनी आई। अच्छा भाजी तुम्हें लगता भी मैं मेरा मैस कहने का मतलब है क्योंकि इदा दीडियो आदि ने जड़ी समाज में जो गलत मैसेज दिता है तो आप अगे शेयर कर देने, एक वीडियो आई इदा की आप जो लोगों को भेजी, तुम्हें लगता कि परिवार के इफेक्ट पाया वो? नहीं सही गल आई, वैसे तो जे बंद आवे वीडियो है जी कोई शेयर करनी नहीं चाहिए, पहली गल तो बंद वो ही रिपोर्ट कर दो तुसी, ब्लॉक कर दो या जो मर्जी कर सकते हैं बंदे, पर की कह सकते हैं हम लोग सुधरते नहीं जिन्हें मर्जी जो मर्जी कर ले। ਤੁਸੀਂ ਭਾਅ ਜੀ ਸੋਚ ਸਮਝ ਕੇ ਭੇਜ ਦੋਗੇ ਤੁਸੀਂ ਐਵੇਂ ਤੁਹਾਡਾ ਵੀਡੀਓ ਭੇਜ ਦਿੰਦੇ? ਨਹੀਂ ਨਹੀਂ ਆਪਾਂ ਭੇਜਦੇ ਹੀ ਨਹੀਂ, ਅਸੀਂ ਜਿਵੇਂ ਆਪਣਾ ਫਰੈਂਡ ਸਰਕਲ ਹੈ ਬਸ ਛੋਟਾ ਜਿਹਾ ਇੱਕ ਦੋ ਬੰਦੇ ਆ ਉਹਨਾਂ ਨੂੰ ਭੇਜਦੇ ਹਾਂ, ਉਹ ਵੀ ਵੀਡੀਓ ਕੋਈ ਵੈਸੇ ਹਾਸੀ ਮਜ਼ਾਕ ਵਾਲੀ ਹੋ ਗਈ ਇਹ ਚੀਜ਼ਾਂ ਨੇ ਆਪਾਂ ਇਹ ਜਿਹੀਆਂ ਵੀਡੀਓ ਵੀਡੀਆ। ਪਰ ਗਿਆਨ ਵੀ ਮਿਲਦਾ ਕਿ ਸੋਸ਼ਲ ਮੀਡੀਆ ਕਿਉਂਕਿ ਸਿਰਫ ਇੱਦਾਂ ਦਾ ਹੀ ਚੱਲ ਰਿਹਾ? ਗਿਆਨ ਵੀ ਹੈਗਾ ਜੀ ਜੇ ਬੰਦੇ ਉਹ ਬੰਦੇ 'ਤੇ ਡਿਪੈਂਡ ਕਰਦਾ ਜੀ, ਹੁਣ ਜਿਹਨੇ ਗਿਆਨ ਲੈਣਾ ਉਹ ਗਿਆਨ ਲਈ ਦੇਖੇਗਾ, ਜਿਹਨੇ ਕੁਛ ਹੋਰ ਦੇਖਣਾ ਫਿਰ ਉਹ ਹੋਰ ਦੇਖੇਗਾ। ਸੋ ਬਿਲਕੁਲ ਅਸੀਂ ਜਿਹੜਾ ਆਮ ਲੋਕਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ ਉਹ ਬਾਈ ਫੋਨ ਚਲਾ ਰਿਹਾ ਤੁਸੀਂ ਦੇਖ ਸਕਦੇ ਹੋ, ਮੈਨੂੰ ਲੱਗਦਾ ਸ਼ਾਇਦ ਸੋਸ਼ਲ ਮੀਡੀਆ ਦਾ ਹੀ ਕੋਈ ਕੁਛ ਨਾ ਕੁਛ ਬਾਈ ਦੇਖ ਰਿਹਾ ਹੋਵੇਗਾ, ਅਸੀਂ ਗੱਲਬਾਤ ਕਰਦੇ ਹਾਂ। ਬਾਈ ਜੀ ਫੋਨ ਐਂਡਰਾਇਡ ਤੁਹਾਡੇ ਕੋਲ? ਹਾਂਜੀ ਹਾਂਜੀ। ਕੀ ਫੇਸਬੁੱਕ ਯੂ ਇੰਸਟਾਗ੍ਰਾਮ ਚਲਾਉਂਦੇ ਹੋ ਭਾਅ ਜੀ? ਕੁਛ ਨਹੀਂ ਕਰਦੇ ਚਲਾਉਂਦੇ? ਹਾਂਜੀ ਨਹੀਂ। ਭਾਅ ਜੀ ਤੁਹਾਨੂੰ ਲੱਗਦਾ ਵੀ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ ਅੱਜ ਕੱਲ੍ਹ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੋ ਗਿਆ, ਲੋਕ ਲਗਾਤਾਰ ਫੋਨਾਂ ਦੇ ਵਿੱਚ ਚਲਾ ਰਹੇ, ਤੁਹਾਨੂੰ ਲੱਗਦਾ ਕਿ ਨੁਕਸਾਨ ਹੈ ਕਿ ਫਾਇਦਾ ਇਹਦਾ? ਇਹ ਦੋਨੋਂ ਚੀਜ਼ਾਂ ਨੇ, ਨੁਕਸਾਨ ਵੀ ਹੈ ਫਾਇਦਾ ਵੀ ਹੈ ਜੀ। ਕਿਸ ਤਰ੍ਹਾਂ ਨੁਕਸਾਨ ਅਤੇ ਫਾਇਦਾ ਕਿਵੇਂ ਹੈ? ਇਸ ਤਰ੍ਹਾਂ ਜਿਵੇਂ ਜਿਸ ਤਰ੍ਹਾਂ ਦੀ ਬੱਚਿਆਂ ਦੀ ਪੜ੍ਹਾਈ ਆਉਂਦੀ ਆ ਔਨਲਾਈਨ, ਇਸ ਤਰ੍ਹਾਂ ਠੀਕ ਹੈ ਜੀ ਆਪਣੇ ਖਾਤਰ, ਜਾਂ ਆਪਣੇ ਇਸ ਬੱਚੇ ਇਸ ਤਰ੍ਹਾਂ ਵਿਗੜਦੇ ਨੇ ਇਹਦੇ ਗੱਲ ਗਲਤ ਫਲਤ ਆਉਂਦਾ ਵੀਡੀਓ ਆਉਂਦੀ? ਹਾਂਜੀ ਵੀਡੀਓ ਆਉਂਦੀਆਂ ਨੇ, ਇਸ ਤਰ੍ਹਾਂ ਬੱਚਿਆਂ ਦਾ ਨੁਕਸਾਨ ਵੀ ਆ। ਅਤੇ ਜਿਸ ਤਰ੍ਹਾਂ ਆਪਾਂ ਗੱਲਬਾਤ ਕਰਦੇ ਹਾਂ ਕੋਈ ਬਿਜ਼ਨਸਮੈਨ ਵਗੈਰਾ ਜੋ ਕੋਈ ਇਸ ਤਰ੍ਹਾਂ ਵਰਤਦੇ ਹਾਂ ਉਸ ਖਾਤਰ ਠੀਕ ਵੀ ਆ ਜੀ। ਅੱਛਾ ਠੀਕ ਹੈ। ਹਾਂਜੀ ਅਸੀਂ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਕੁਝ ਜਿਹੜੇ ਨੌਜਵਾਨ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਬਾਈ ਜੀ ਕੀ ਕਰ ਰਹੇ ਹੋ ਭਾਈ? ਉਹਦੇ ਕੀ ਕਰਦੇ ਹੋ? ਮੇਰੇ ਪੀਟੀ ਕਰ ਰਹੇ ਹੈ। ਕਿਹੜੀ ਕੰਟਰੀ ਜਾਣਾ ਹੈ? ਹਜੇ ਸੋਚਿਆ ਨਹੀਂ ਬਸ। ਹੈਂ ਪੈਸੇ ਹਜੇ ਸੋਚਿਆ ਨਹੀਂ ਬਸ। ਅੱਛਾ ਪੀਟੀ ਕਰ ਰਹੇ ਹੋ? ਸੋ ਕੰਟਰੀ ਨਹੀਂ ਸੋਚਿਆ? ਪਰ ਹੈ ਕੰਟਰੀ ਨਹੀਂ ਸੋਚਿਆ। ਤੇ ਭਾਈ ਸੋਸ਼ਲ ਮੀਡੀਆ ਚਲਾਉਂਦੇ ਹੋ? ਫੋਨ ਫੋਨ ਚਲਾਉਂਦੇ ਹੋ ਕਿ ਨਹੀਂ? ਹਾਂਜੀ ਵੀਰੇ ਚਲਾਉਂਦੇ ਹਾਂ। ਕਿੰਨੇ ਕਿੰਨੇ ਘੰਟੇ ਡੇਲੀ ਚਲਾਉਂਦੇ ਹੋ? ਮੇਰੇ ਘੰਟਾ ਕਾ ਘੰਟਾ ਕਾ ਤੇ ਕੀ ਕੁਝ ਖਾਸ ਕੀ ਦੇਖਦੇ ਹੋ ਭਾਈ? ਖਾਸ ਵੀਰੇ ਬਸ ਆਹੀ ਮੋਟੀਵੇਸ਼ਨ ਨੇ,
ਵੀ ਕੁਛ ਨਾ ਕੁਛ ਸਿੱਖੀਏ। ਅੱਛਾ ਹਾਂਜੀ ਤੇ ਭਾਈ ਹੁਣ ਅੱਜ ਕੱਲ੍ਹ ਟ੍ਰੈਂਡਿੰਗ ਕੀ ਚੱਲ ਰਿਹਾ ਤੁਸੀਂ ਦੇਖ ਦੋਗੇ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਟ੍ਰੈਂਡਿੰਗ ਹੀ ਚੱਲ ਰਿਹਾ ਅੱਜ ਕੱਲ੍ਹ ਟ੍ਰੈਂਡਿੰਗ 'ਚ ਤਾਂ ਵੀਰੇ ਆ ਹੀ ਨੇ ਆਇਲੈਸ ਇੰਸਟੀਟਿਊਸ਼ਨ ਨਾ ਹੋਰ ਬੱਚੇ ਬਾਹਰ ਨਹੀਂ ਅਤੇ ਹੋਰ ਭਾਈ ਵੀਡੀਓ ਹੋਰ ਵੀਡੀਓ ਵੀ ਕੋਈ ਟ੍ਰੈਂਡਿੰਗ ਚੱਲ ਰਹੀ ਕਹਿੰਦੇ ਇੱਦਾਂ ਦੀ ਵੀਡੀਓ ਆਉਂਦੀ ਆ ਆਪਾਂ ਦੇਖ ਨਹੀਂ ਸਕਦੇ ਇੱਕ ਵੀਡੀਓ ਵੀ ਕਪਲ ਦੀ ਵੀਡੀਓ ਵਾਇਰਲ ਹੋਈ ਹੈ ਦੇਖੀ ਆ ਬਜਾਈ ਨਹੀਂ ਦੇਖੀ ਨਹੀਂ ਵੀਰੇ ਮੈਂ ਕੀ ਹੈ ਕੀ ਇਹ ਮਾਮਲਾ ਪਤਾ ਕੁਛ ਕੀ ਨਾ ਜੀ ਆਪਾਂ ਨੂੰ ਉਹਦੇ ਬਾਰੇ ਪਤਾ ਨਹੀਂ ਓਕੇ ਪੀਜ਼ਾ ਪੂਜ਼ਾ ਖਾਣੋਗੇ ਨਹੀਂ ਵੀਰੇ ਨਾ ਅੱਛਾ ਉਹ ਵੀ ਵੈਸੇ ਜੋ ਵੀ ਹੈਗਾ ਉਹ ਗਲਤ ਹੈਗਾ ਉਹਨੂੰ ਵਾਇਰਲ ਨਹੀਂ ਕਰਨਾ ਚਾਹੀਦਾ ਵੀਡੀਓ ਨੂੰ ਹਾਂ ਇਹ ਸੁਣਿਆ ਥੋੜ੍ਹਾ ਬਹੁਤ ਆਪਾਂ ਨੇ ਅੱਛਾ ਜੋ ਵੀ ਜਿਹਦੇ ਵੀ ਲੱਭੀ ਹੈਗੀ ਆ ਵੀ ਆਪਾਂ ਤਾਂ ਇਹ ਕਹਾਂਗੇ ਵੀ ਡਿਲੀਟ ਕਰ ਦਿਓ ਹੈ ਨਾ ਅੱਗੇ ਹੋਰ ਵੜਨਾ ਕਰੋ ਬਿਲਕੁਲ ਮੇਰਾ ਬਾਈ ਇਹ ਸਵਾਲ ਸੀ ਕਿ ਜੇਕਰ ਇੱਦਾਂ ਦੀ ਵੀਡੀਓ ਆਉਂਦੀ ਆ ਆਪਾਂ ਨੂੰ ਜਿਹੜਾ ਸੋਚ ਸਮਝ ਕੇ ਦੇਖ ਕੇ ਭੇਜਣੀ ਚਾਹੀਦੀ ਆ ਹੈ ਨਹੀਂ ਆਪਾਂ 10-15 ਨੂੰ ਭੇਜ ਦੀ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਕਿਸੇ ਦੀ ਜ਼ਿੰਦਗੀ ਨਾਲ ਜਿਹੜਾ ਖਿਲਵਾੜ ਵੀ ਹੋ ਸਕਦਾ ਜ਼ਿੰਦਗੀ ਵੀ ਖਤਮ ਹੋ ਸਕਦੀ ਹੈ ਹਾਂਜੀ ਉਹ ਮਤਲਬ ਇਹ ਨੈਗੇਟਿਵਿਟੀ ਫੈਲਾਉਣੀ ਨਹੀਂ ਚਾਹੀਦੀ ਜੇ ਮੰਨ ਲਓ ਕਿਸੇ ਲਈ ਆਉਂਦੀ ਵੀ ਤਾਂ ਡਿਲੀਟ ਕਰ ਦਿਓ ਨਾਲ ਦੀ ਨਾਲ ਤੇ ਆਪਣੇ ਨਾਲ ਫੋਨ 'ਚ ਰੱਖੋ ਨਾ ਕੋਈ ਆਪਾਂ ਨੂੰ ਲੋੜ ਹੈ ਨਾ ਹਾਂਜੀ ਕੀ ਨਾਮ ਹੈ ਆਪਣਾ ਸੁਖਵਿੰਦਰ ਸਿੰਘ ਬਾਜੀ ਕੀ ਕਰਦੇ ਕਿਉਂ ਪੀਟੀ ਕਰਦੇ ਪੀਟੀ ਕਿਹੜੀ ਕੰਟਰੀ ਜਾਣਾ ਬਾਈ ਆਸਟ੍ਰੇਲੀਆ ਬਾਈ ਬਾਹਰ ਦਾ ਬੜਾ ਦੌੜ ਆ ਯਾਰ ਕੀ ਚੱਕਰ ਕੀ ਆ ਯਾਰ ਕਹਿੰਦਾ ਬਾਹਰ ਬੜਾ ਜਾਣਾ ਕੀ ਖਾਸ ਕੀ ਆ ਉੱਥੇ ਮੇਰੇ ਸਮਾਂ ਹੀ ਇੱਦਾਂ ਦਾ ਬਣ ਗਿਆ ਬੇਰੁਜ਼ਗਾਰੀ ਆ ਦੀ ਹੈ ਹਾਂ ਨੌਕਰੀਆਂ ਮਿਲਦੀਆਂ ਨਹੀਂ ਮਿਹਨਤ ਦਾ ਫਲ ਤਾਂ ਮਿਲਦਾ ਨਹੀਂ ਮੇਰੇ ਬਸ ਇੱਦਾਂ ਹੀ ਬਾਜੀ ਕਿੰਨੇ ਪੈਸੇ ਲੱਗਣਗੇ ਬਾਹਰ ਜਾਣ ਨੂੰ ਦੇਖੋ ਫਿਰ 20 ਲੱਖ ਤਾਂ ਲੱਗ ਹੀ ਜਾਂਦਾ ਜੀ ਤੁਹਾਨੂੰ ਲੱਗਦਾ ਨਾ ਭਾਜੀ 20 ਲੱਖ ਲਾ ਕੇ ਆਪਾਂ ਜਦ ਇੱਥੇ ਕੋਈ ਕੰਮ ਕਰਾਂਗੇ ਤਾਂ ਕਿਤੇ ਨਾ ਕਿਤੇ ਆਪਾਂ ਨੂੰ ਬੈਨੀਫਿਟ ਵੀ ਹੋਊਗਾ ਆਪਣੇ ਮਾਂ ਪਿਓ ਕੋਲ ਵੀ ਰਹਾਂਗੇ ਆਪਾਂ ਵੀਰੇ ਲੋਕਾਂ ਦੀ ਸੋਚ ਭਾਵੇਂ ਆਪਣੀ ਸੋਚ ਲਾ ਲਓ ਜੇ ਆਪਾਂ 20 ਲੱਖ ਇੱਥੇ ਲਾਵਾਂਗੇ ਆਪਾਂ ਪੱਕੇ ਸ਼ੋਰ ਨਾ ਆਵਾਂਗੇ ਵੀ ਆਪਣਾ ਬਿਜ਼ਨਸ ਚੱਲੂਗੀ ਜਾਂ ਨਾ ਚੱਲੂ ਜਾਂ ਆਪਣੇ ਘਰ ਦੇ ਵੀ ਇੱਦਾਂ ਨਹੀਂ ਵੀ 20 ਲੱਖ ਲਾ ਕੇ ਆਪਾਂ ਨੂੰ ਇੱਥੇ ਬਿਜ਼ਨਸ ਖੋਲ ਕੇ ਨਹੀਂ ਦੇਣਗੇ ਹੁਣ ਉਹਨਾਂ ਨੂੰ ਇਹ ਹੋ ਗਿਆ ਯਾਰ ਫਲੋਪ ਹੋ ਜਾਏਗਾ 20 ਲੱਖ ਡੁੱਬ ਜਾਏਗਾ ਨਾ ਬਾਹਰ ਵਾਸਤੇ ਹਰੇਕ ਦਾ ਕੋਈ ਲਾ ਦੂਗਾ ਜੀ ਇੱਥੇ ਨਹੀਂ ਕੋਈ ਲੱਗ ਦੂਗਾ ਭਾਈ ਸੋਸ਼ਲ ਮੀਡੀਆ ਚਲਾਉਂਦੇ ਹੋ ਫੋਨ ਚਲਾਉਂਦੇ ਹੋ ਕਿ ਨਹੀਂ ਹਾਂਜੀ ਕਿੰਨੇ ਘੰਟੇ ਚਲਾਉਂਦੇ ਹੋ ਬਾਈ ਕੁਝ ਪਤਾ ਨਹੀਂ ਅਨਲਿਮਿਟਡ ਵੀ ਚਲਾ ਲਈਦਾ ਕੀ ਖਾਸ ਅੱਜ ਕੱਲ੍ਹ ਟ੍ਰੈਂਡਿੰਗ ਵੀ ਚੱਲ ਰਿਹਾ ਬਾਜੀ ਕੀ ਖਾਸ ਚੱਲ ਰਿਹਾ ਅੱਜ ਕੱਲ੍ਹ ਜੀ ਚੱਲੀ ਜਾਂਦਾ ਜੀ ਆਪਾਂ ਨਵੇਂ ਤੋਂ ਨਵਾਂ ਮੁੱਦਾ ਉੱਠਦਾ ਰਹਿੰਦਾ ਜੀ ਅੱਛਾ ਇੱਕ ਵਾਰੀ ਉਹ ਕਪਲ ਦੀ ਵੀਡੀਓ ਜੀ ਵਾਇਰਲ ਹੋਈ ਸੀ ਦੇਖੀ ਸੀ ਕੋਈ ਕਪਲ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਸੀ ਉਹ ਦੇਖੀ ਤੁਸੀਂ ਉਹ ਦੇਖੀ ਸੀਗੀ ਅੱਛਾ ਤੁਹਾਨੂੰ ਕੀ ਲੱਗਦਾ ਭਾਅ ਜੀ ਮੇਰਾ ਸਵਾਲ ਹੋਈ ਸੀ ਕਿ ਇੱਦਾਂ ਦੀ ਵੀਡੀਓ ਆਪਾਂ ਨੂੰ ਵਾਇਰਲ ਕਰਨੀ ਚਾਹੀਦੀ ਆ ਆਪਾਂ ਬਿਨਾਂ ਸੋਚੇ ਸਮਝੇ ਜਿਹੜੀ ਵੀਡੀਓ ਵਾਇਰਲ ਕਰ ਦਿੰਦੇ ਆ ਤੁਹਾਨੂੰ ਲੱਗਦਾ ਨਹੀਂ ਵੀ ਕਿਸੇ ਦੀ ਜਿਹੜਾ ਜਾਨ ਨੂੰ ਨੁਕਸਾਨ ਵੀ ਹੋ ਸਕਦਾ ਪਹਿਲੀ ਗੱਲ ਤਾਂ ਭਾਅ ਜੀ ਵੀਡੀਓ ਵਾਇਰਲ ਕਰਨੀ ਨਹੀਂ ਚਾਹੀਦੀ ਦੂਸਰੀ ਗੱਲ ਵੀ ਆਪਦੀ ਪਰਸਨਲ ਲਾਈਫ ਨੂੰ ਨਾ ਸੋਸ਼ਲ ਮੀਡੀਆ ਤੇ ਕਰਨਾ ਲੈ ਕੇ ਜੇ ਆਪਣੀ ਆਪਦੀ ਜ਼ਿੰਦਗੀ ਖੁਦ ਦੀ ਹੈ ਤੇ ਉਹਨੂੰ ਕੈਮਰੇ ਵਿੱਚ ਕਿਉਂ ਕੈਪਚਰ ਕਰ ਦਿਓ ਬਿਲਕੁਲ ਬਿਲਕੁਲ ਜੇ ਆਪਾਂ ਕੈਪਚਰ ਕਰਦੇ ਆ ਉਹ ਆਪਣੀ ਕੋਈ ਲਾ ਲਓ ਆਪਣੀ ਮਤਲਬ ਕੋਈ ਕੀ ਕਹਿੰਦੇ ਉਹਨਾਂ ਨੂੰ ਕਮੀਆਂ ਦੇ ਕਾਰਨ ਆਪਣੀ ਉਹ ਚੀਜ਼ ਆਪਣੀ ਲੀਕ ਹੋ ਜਾਂਦੀ ਹੈ ਆਪਾਂ ਦੂਸਰਿਆਂ ਨੂੰ ਦੋਸ਼ ਦਿੰਦੇ ਹਾਂ ਅਤੇ ਆਪਣੀ ਪਰਸਨਲ ਲਾਈਫ ਨੂੰ ਆਪਾਂ ਕਿਉਂ ਕੈਮਰੇ 'ਚ ਕਰਦੇ ਹਾਂ ਬਿਲਕੁਲ ਬਸ ਠੀਕ ਹੈ ਜੀ ਤੁਹਾਨੂੰ ਲੱਗਦਾ ਨਾ ਭਾਈ ਜੀ ਕਿੰਨਾ ਮੈਂ ਜਦੋਂ ਆਪਾਂ ਸੋਸ਼ਲ ਮੀਡੀਆ 'ਤੇ ਆਪਾਂ ਚਲਾਉਂਦੇ ਹਾਂ ਤਾਂ ਵਟਸਐਪ 'ਤੇ ਬਹੁਤ ਚੀਜ਼ਾਂ ਆਉਂਦੀਆਂ ਨੇ ਤਾਂ ਆਪਾਂ ਲਗਾਤਾਰ ਸ਼ੇਅਰ ਕਰੀ ਜਾਂਦੇ ਹਾਂ ਵੀ ਕਿੱਦਾਂ ਦੀਆਂ ਤਸਵੀਰਾਂ ਆਉਂਦੀਆਂ ਨੇ ਤੁਸੀਂ 15 ਲੋਕਾਂ ਨੂੰ ਭੇਜੋ 20 ਲੋਕਾਂ ਨੂੰ ਭੇਜੋ ਤੁਹਾਡੀ ਮਨੋਕਾਮਨਾ ਪੂਰੀ ਹੋਵੇਗੀ ਕੀ ਤਸਵੀਰ ਦੇ ਨਾਲ ਮਨੋਕਾਮਨਾ ਪੂਰੀ ਹੋ ਜਾਂਦੀ ਹੈ ਭਾਅ ਸੈਂਡ ਕਰਨ ਦੇ ਨਾਲ ਭਾਈ ਇੱਦਾਂ ਤਾਂ ਕੁਛ ਨਹੀਂ ਹੁੰਦਾ ਇਹ ਤਾਂ ਆਪਾਂ ਆਪਣੀ ਸੋਚ ਆ ਕੋਈ ਕਹਿੰਦਾ ਯਾਰ ਇੱਦਾਂ ਨਾ ਕਰੀਏ ਤਾਂ ਕੁਝ ਗਲਤ ਨਾ ਹੋ ਜਾਏ ਹੈ ਨਾ ਆਪਾਂ ਆਪਣੇ ਥੋਟ ਹੁੰਦੇ ਆ ਕੋਈ ਮਾਇੰਡ ਦੇ ਵਿੱਚ ਕਿੱਦਾਂ ਸੋਚਦਾ ਕੋਈ ਕਿੱਦਾਂ ਇੱਦਾਂ ਯਾਰ ਕੁਛ ਨਹੀਂ ਹੁੰਦਾ ਅੱਛਾ ਅਤੇ ਭਾਅ ਜੀ ਖਾਸ ਕੀ ਮੈਸੇਜ ਦੇਣਾ ਚਾਹੁੰਦੇ ਕਿਉਂਕਿ ਸੋਸ਼ਲ ਮੀਡੀਆ ਜਿਹੜਾ ਕੁਝ ਨੈਗੇਟਿਵਿਟੀ ਵੀ ਫੈਲਾ ਰਿਹਾ ਵੀਡੀਓ ਵੀ ਇੱਦਾਂ ਦੀ ਆ ਰਹੀ ਜਿਹੜੀ ਸਮਾਜ ਨੂੰ ਜਿਹੜਾ ਨਹੀਂ ਜਿਹੜਾ ਦੇਖਣ ਦੇ ਲਾਇਕ ਹੁੰਦੀਆਂ ਪਰਿਵਾਰ ਦੇ ਦੇਖਣ ਦੇ ਲਾਇਕ ਨਹੀਂ ਹੁੰਦੀਆਂ ਇਹੀ ਗੱਲ ਹੈ ਭਾਅ ਜੀ ਜਿੰਨਾ ਸੋਸ਼ਲ ਮੀਡੀਆ ਵੱਧ ਤੋਂ ਵੱਧ ਫੈਲੀ ਜਾਂਦਾ ਕੁਝ ਚੀਜ਼ਾਂ ਮਾੜੀਆਂ ਆ ਰਹੀਆਂ ਕੁਝ ਚੰਗੀਆਂ ਆ ਰਹੀਆਂ ਆਪਾਂ ਹਰੇਕ ਚੀਜ਼ਾਂ ਤਰ੍ਹਾਂ ਦੀ ਅਗੇਨ ਕਰਦੇ ਹਾਂ ਨੈਗੇਟਿਵ ਵੀ ਕਰਦੇ ਹਾਂ ਪੋਜ਼ਿਟਿਵ ਵੀ ਕਰਦੇ ਹਾਂ ਤਾਂ ਆਪਾਂ ਆਪਣਾ ਦੇਖਣ ਦਾ ਨਜ਼ਰੀਆ ਹੁੰਦਾ ਜੀ ਆਪਾਂ ਕਿੱਦਾਂ ਆਪਣਾ ਕਿਵੇਂ ਚੱਲਣਾ ਕਿਵੇਂ ਨਹੀਂ ਚੱਲਣਾ ਜੀ ਸੋ ਬਿਲਕੁਲ ਜਿਹੜਾ ਜਿਸ ਤਰ੍ਹਾਂ ਬਾਈ ਜੀ ਨੇ ਕਿਹਾ ਵੀ ਕਿੱਦਾਂ ਚੱਲਣਾ ਕਿੱਦਾਂ ਨਹੀਂ ਚੱਲਣਾ ਕਿਉਂਕਿ ਸਾਨੂੰ ਜਿਹੜਾ ਖਾਸ ਤੌਰ 'ਤੇ ਇੱਦਾਂ ਦੀ ਵੀਡੀਓ ਜਿਹੜੀ ਆ ਉਹ ਨਹੀਂ ਸ਼ੇਅਰ ਕਰਨੀ ਚਾਹੀਦੀ ਅਸੀਂ ਜਿਹੜਾ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਖਾਸ ਤੌਰ 'ਤੇ ਅਸੀਂ ਨੌਜਵਾਨਾਂ ਦੇ ਆਮ ਪਬਲਿਕ ਦੇ ਟੀਚਰਾਂ ਦੇ ਵਿਗਿਆਨੀਆਂ ਜਿਹੜੇ ਨੇ ਖਾਸ ਤੌਰ 'ਤੇ ਅਸੀਂ ਵਿਚਾਰ ਲੈ ਰਹੇ ਹਾਂ ਕੀ ਕਰ ਕੀ ਰਹੇ ਹੋ ਬਾਈ ਆਪਾਂ ਆਇਲਸ ਕਰ ਰਹੇ ਹਾਂ ਆਇਲਸ ਕਰ ਰਹੇ ਹਾਂ ਕਿਹੜੀ ਕੰਟਰੀ ਜਾਣਾ ਵੀਰੇ ਆਸਟ੍ਰੇਲੀਆ ਜਾਣਾ ਜੀ ਆਸਟ੍ਰੇਲੀਆ ਕੀ ਕਾਰਨ ਕੀ ਆ ਬਈ ਕਿਉਂ ਆਸਟ੍ਰੇਲੀਆ ਜਾਣਾ ਕਿੱਥੇ ਕੰਮ ਕਰਨੀ ਆ ਹਾਂਜੀ ਇਹੀ ਹੈ ਪੈਸੇ ਕਮਾਉਣਾ ਜਾ ਕੇ ਉੱਥੇ ਹੋਰ ਪੈਸਾ ਉਰੇ ਕਮਾਇਆ ਨਹੀਂ ਜਾ ਸਕਦਾ ਨਾ ਇੱਥੇ ਤਾਂ ਨਹੀਂ ਜਾ ਸਕਦਾ ਕਿਉਂ ਕੀ ਕਾਰਨ ਕੀ ਆ ਬਈ ਉੱਥੇ ਮਤਲਬ ਕਿ ਜਿਹੜੀ ਆ ਕਰੰਸੀ ਦੀ ਵੈਲਿਊ ਜ਼ਿਆਦਾ ਨਹੀਂ ਉੱਧਰ ਅੱਛਾ ਕਿੰਨੇ ਪੈਸੇ ਲਾ ਕੇ ਜਾਓਗੇ ਬਾਈ ਬਾਹਰ ਬਾਹਰ ਲੱਗ ਜਾਣਗੇ 20 ਲੱਖ ਰੁਪਏ 20 ਲੱਖ ਰੁਪਏ ਲਾ ਕੇ ਤੁਸੀਂ ਬਾਹਰ ਜਾ ਰਹੇ ਹੋ ਤੁਹਾਨੂੰ ਲੱਗਦਾ ਨਾ 20 ਲੱਖ ਰੁਪਏ ਜਦ ਬਿਜ਼ਨਸ ਖੋਲਿਆ ਜਾਵੇ ਕਿ ਤੁਸੀਂ ਸਕਸੈਸਫੁਲ ਹੋ ਸਕਦੇ ਹੋ ਤਾਂ ਪਰਿਵਾਰ ਦੇ ਵਿੱਚ ਵੀ ਰਹਿ ਸਕਦੇ ਹੋ ਨਹੀਂ
कि वीडियो में जरा शेयर करना चाहिए या नहीं करना चाहिए क्योंकि किसी की जिंदगी जी वो खराब भी हो सकती है। बाई जी गलबात करेंगे, बाई जी की नाम अपना मेरे गलत है, मतलब कि लोगों नू अगे शेयर नहीं करनी चाहिए। चलो उन्हां दी पर्सनल लाइफ है, जो भी कुछ होया इसलिए अपन वो मतलब डिलीट करनी चाहिए है, अगे ना मतलब वायरल करना, मतलब शेयर ना करना। भाई तुम्हें लगता है कि जो आप तड़ा फोन सवेरे खोलते हैं तो अपने को तस्वीर भी इदा आदि है, वीडियो भी इदा आदि, आप लगातार जी शेयर कर देने, तो लगता है सोच समझ के तो शेयर करनी चाहिए ने। सही गल है वीरे, सोच समझ के शेयर करनी चाहिए अपन। बाकी मतलब गलत है ये। सो बिल्कुल जिस तरह ने कहा, सो बिल्कुल असि अंकल नाल भी गल करता। अंकल जी सत श्री अकाल जी, ठीक हो अंकल जी? वधिया जी वधिया। अंकल जी सोशल मीडिया तुसी चलाने हो जी? नहीं सोशल नहीं चलांदे जी। अंकल जी गल कीती आ सोशल मीडिया ते कुछ फायदे भी ने, कुछ नुकसान भी ने, तुहानू लगदा वी जिहड़ा अजकल वीडियो आ रहे सोशल मीडिया ते कि सही ने? सोशल मीडिया वाले तां ज्यों इक गल लै के गल नूं पै जांदे आ, शाम तक तो फिर ओही चलता रहिंदा जी। जां तां होवे ना कि कोई टाइम होवे, घंटा दो घंटे दे ते उस तों बाद ही दईए। ना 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 ਸਵੇਰੇ ਵਾਲੀ ਜੀ, ਕੱਲ੍ਹ ਵਾਲੀ ਖਬਰ ਵੀ ਅੱਜ ਚਲੀ ਜਾਏਗੀ। ਅੱਛਾ, ਤੁਹਾਨੂੰ ਲੱਗਦਾ ਨਹੀਂ ਇੱਦਾਂ ਦੇ ਵੀਡੀਓ ਵੀ ਆਉਂਦੇ ਜਿਹੜੀਆਂ ਪਰਿਵਾਰ ਦੇ ਵਿੱਚ ਬੈਠ ਕੇ ਨਹੀਂ ਦੇਖੀਆਂ ਜਾ ਸਕਦੀਆਂ? ਬਹੁਤੀਆਂ ਜੀ, ਇੰਨੀਆਂ ਬਹੁਤੀਆਂ ਜਿਹੜੀਆਂ ਪਰਿਵਾਰ 'ਚ ਨਹੀਂ ਦੇਖੀਆਂ ਜਾਂਦੀਆਂ। ਬਾਕੀ ਇਹ ਹੈ ਕਿ ਚਲੋ ਠੀਕ ਹੈ, ਕਈ ਸ਼ੌਕੀਨ ਹੈ, ਦੇਖਣ ਦੇ ਸ਼ੌਕੀਨ ਵੀ ਹੈਗੇ ਬੜੇ। ਕੱਲ੍ਹ ਵੀਡੀਓ ਦੀ ਬੜੀ ਵਾਇਰਲ ਹੋ ਰਹੀ ਸੀ, ਤੁਸੀਂ ਦੇਖਿਆ ਸੋਸ਼ਲ ਮੀਡੀਆ 'ਤੇ? ਹਾਂ, ਉਹਦੇ ਕੁੱਲੜ ਵਾਲੇ ਜਿਹੜੇ ਥਾਪਰਾ ਸੀ ਮੋਹਾਲੀ ਦੇ, ਮਗਰ ਪਤਾ ਉਹੀ ਹੈ ਨਾ ਕਿ ਉਸ ਦਾ ਚਾਰਨ ਹੋ ਗਿਆ, ਉਸੇ ਨੂੰ ਲਈ ਜਾ ਰਿਹਾ ਬਈ। ਤੁਸੀਂ ਕੋਈ ਮਤਲਬ ਦੀ ਗੱਲ ਕਰੋ, ਇੱਕ ਦਿਨ ਹੋ ਗਈ ਖਬਰ ਦੇ ਦਿੱਤੀ, ਗੱਲ ਖਤਮ। ਉਹ ਉਸੇ ਨੂੰ ਮੀਡੀਆ ਨੂੰ ਲੈ ਕੇ ਜਾ ਰਿਹਾ ਜੀ, ਲਓ ਜੀ ਉਸਦਾ ਹਿੰਜ ਹੋ ਗਿਆ, ਉਹਦਾ ਭੇਤ ਖੁੱਲ ਗਿਆ ਜੀ, ਉਹਦੀ ਫਲਾਣਾ ਹੋ ਗਿਆ, ਉਹਦਾ ਢਿੰਗਣਾ ਹੋ ਗਿਆ, ਗੱਲ ਖਬਰ ਉਹੀ ਹੈ, ਕੁਛ ਵੀ ਨਹੀਂ। ਬਿਲਕੁਲ, ਹਾਂ ਤੁਹਾਨੂੰ ਲੱਗਦਾ ਵੀ ਨੁਕਸਾਨ ਵੀ ਬੜਾ, ਫਾਇਦੇ ਵੀ ਬੜੇ ਨੇ? ਦੇਖੋ ਨੁਕਸਾਨ ਤਾਂ ਜਿਹੜਾ, ਫਾਇਦੇ ਘੱਟ ਹੈ, ਨੁਕਸਾਨ ਹਜੇ ਜ਼ਿਆਦਾ, ਫਾਇਦੇ ਘੱਟ ਹੈ, ਨੁਕਸਾਨ ਜ਼ਿਆਦਾ। ਸੋ ਬਿਲਕੁਲ ਜਿਸ ਤਰ੍ਹਾਂ ਅੰਕਲ ਨੇ ਕਿਹਾ ਕਿ ਸੋਸ਼ਲ ਮੀਡੀਆ ਦੇ ਉੱਪਰ ਜਿਹੜੀਆਂ ਅਜਿਹੀਆਂ ਵੀਡੀਓ ਆਉਂਦੀਆਂ ਨੇ ਜਿਹਦਾ ਜਿਹੜਾ ਨੁਕਸਾਨ ਜ਼ਿਆਦਾ ਹੁੰਦਾ ਅਤੇ ਫਾਇਦੇ ਜਿਹੜੇ ਨੇ ਉਹ ਘੱਟ ਹੁੰਦੇ ਨੇ। ਸੋ ਅਸੀਂ ਲੋਕਾਂ ਦੇ ਜਿਹੜੇ ਵਿਚਾਰ ਨੇ ਉਹ ਲਗਾਤਾਰ ਕੈਮਰੇ ਦੇ ਵਿੱਚ ਕੈਦ ਕਰਕੇ ਤੁਹਾਨੂੰ ਸੁਣਾਵਾਂਗੇ ਵੀ ਲੋਕ ਜਿਹੜੇ ਨੇ ਕੀ ਕਹਿਣਾ ਚਾਹੁੰਦੇ ਨੇ। ਸੋ ਕੁਝ ਵਿਦਿਆਰਥੀ ਵੀ ਸਾਡੇ ਨਾਲ ਨੇ, ਕੁਝ ਲੋਕ ਨੇ ਜਿਹੜੇ ਬਾਹਰ ਜਾਣਾ ਚਾਹੁੰਦੇ। ਸਭ ਤੋਂ ਪਹਿਲਾਂ ਪੁੱਛਦੇ ਹਾਂ ਵੀ ਕਰਦੇ ਕੀ ਨੇ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਕਰਦੇ ਹੋ ਤੁਸੀਂ? ਜੀ ਅਸੀਂ ਫੈਸ਼ਨ ਡਿਜ਼ਾਈਨਿੰਗ ਕਰਦੇ ਹਾਂ ਆਈਨੀਫਟ ਦੇ ਵਿੱਚ। ਓਕੇ, ਹਾਂਜੀ। ਸੋਸ਼ਲ ਮੀਡੀਆ ਚਲਾਉਂਦੇ ਹੋ ਕਿ ਨਹੀਂ? ਹਾਂਜੀ। ਕਿੰਨੇ ਘੰਟੇ ਰੋਜ਼ ਡੇਲੀ ਸੋਸ਼ਲ ਮੀਡੀਆ ਚਲਾਉਂਦੇ ਹੋ? ਦੇਖੋ ਕੋਈ ਟਾਈਮ ਵੀ ਨਹੀਂ ਹੈਗਾ। ਕਈ ਵਾਰ ਸਾਰਾ ਦਿਨ ਹੀ ਲੰਘ ਜਾਂਦਾ ਮੈਨੂੰ ਲੱਗਦਾ। ਹਾਂ ਸਾਰਾ ਨਹੀਂ, ਇੰਨਾ ਵੀ ਨਹੀਂ ਚਲਾਉਂਦੇ। ਅੱਛਾ। ਕਈ ਵਾਰ ਜਦੋਂ ਫ੍ਰੀ ਹੁੰਦੇ, ਵੈਸੇ ਸਾਨੂੰ ਇੰਨਾ ਟਾਈਮ ਲੱਗਦਾ ਨਹੀਂ ਹੈਗਾ, ਸਾਡਾ ਕੰਮ ਹੀ ਮਤਲਬ ਇੰਨਾ ਹੁੰਦਾ ਹੈਗਾ, ਬਾਕੀ ਫ੍ਰੀ ਟਾਈਮ ਮਤਲਬ ਵੀ ਬਸ ਟਾਈਮ ਪਾਸ ਵਾਸਤੇ। ਓਕੇ, ਅਤੇ ਅੱਜ ਕੱਲ੍ਹ ਟ੍ਰੈਂਡਿੰਗ ਕੀ ਜਾ ਰਿਹਾ ਸੋਸ਼ਲ ਮੀਡੀਆ 'ਤੇ ਦੇਖਿਓ? ਇੰਸਟਾਗ੍ਰਾਮ ਰੀਲਸ। ਅੱਛਾ, ਇੱਕ ਨਾ ਕਪਲ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਤੁਸੀਂ ਦੇਖੀ ਹੋਣੀ ਲਗਾਤਾਰ, ਉਹ ਤੁਹਾਨੂੰ ਲੱਗਦਾ ਵੀ ਉਹ ਸਹੀ ਹੈ? ਨਹੀਂ, ਉਹ ਐਕਚੁਅਲੀ ਮੈਨੂੰ ਮਤਲਬ ਵੀ ਲੱਗਦਾ ਵੀ ਉਹਨਾਂ ਨੇ ਬਹੁਤ ਗਲਤ ਕੀਤਾ। ਆਪਾਂ ਨੂੰ ਕਿਸੇ ਦੀ ਪ੍ਰਾਈਵੇਸੀ ਐਵੇਂ ਉਹ ਨਹੀਂ ਕਰਨੀ ਚਾਹੀਦੀ ਹੈਗੀ, ਹੈ ਨਾ? ਜੋ ਜਿਹਨੇ ਵੀ ਉਹ ਕੀਤਾ ਤਾਂ ਮਤਲਬ ਵੀ ਉਹ ਚੀਜ਼ ਬਹੁਤ ਗਲਤ ਆ, ਚਾਹੇ ਉਹ ਕੁੜੀ ਆ ਚਾਹੇ ਮੁੰਡਾ, ਹੈ ਨਾ? ਕਿਸੇ ਨੂੰ ਵੀ ਐਵੇਂ ਮਤਲਬ ਹੱਕ ਨਹੀਂ ਹੈਗਾ ਯਾਰ ਕਿਸੇ ਦੀ ਪਰਸਨਲ ਲਾਈਫ 'ਚ, ਹੈ ਨਾ, ਮਤਲਬ ਇੰਟਰਫੇਅਰ ਕਰਨ ਦਾ। ਤਾਂ ਅਸੀਂ ਮਤਲਬ ਤੁਹਾਨੂੰ ਲੱਗਦਾ ਨਹੀਂ ਜਿਸ ਤਰ੍ਹਾਂ ਆਪਣੇ ਕੋਲ ਰੋਜ਼ ਲਗਾਤਾਰ ਵੀਡੀਓ ਆਉਂਦੀਆਂ ਨੇ, ਆਪਾਂ ਇੱਦਾਂ ਦੀ ਵੀਡੀਓ ਵੀ ਆਉਂਦੀਆਂ, ਫੋਟੋਆਂ ਵੀ ਆਉਂਦੀਆਂ ਨੇ, ਅੱਗੇ ਭੇਜੀ ਜਾਵੇ ਤੁਹਾਡੀ ਜਿਹੜੀ ਮਨੋਕਾਮਨਾ ਪੂਰੀ ਹੋਵੇਗੀ, ਤਾਂ ਬਹੁਤ ਇੱਦਾਂ ਦੇ ਮੈਸੇਜ ਆਉਂਦੇ, ਤੁਹਾਨੂੰ ਲੱਗਦਾ ਨਹੀਂ ਸੋਚ ਸਮਝ ਕੇ ਜਿਹੜਾ ਵੀਡੀਓ ਭੇਜਣੀ ਚਾਹੀਦੀ ਹੈ? ਹਾਂਜੀ, ਇਹ ਚੀਜ਼ ਤਾਂ ਹੈ ਕਿਉਂਕਿ ਮਤਲਬ ਵੀ ਕਿਸੇ ਨੂੰ ਲਾਈਕ ਕੋਈ ਬਹੁਤ ਜ਼ਿਆਦਾ ਯਕੀਨ ਕਰਦਾ ਇਹ ਚੀਜ਼ਾਂ 'ਚ, ਤਾਂ ਆਪਾਂ ਨੂੰ ਮਤਲਬ ਉਹ ਕਰਨਾ ਚਾਹੀਦਾ ਹੈਗਾ, ਮਤਲਬ ਐਵੇਂ ਇੰਨਾ ਇਹ ਚੀਜ਼ਾਂ ਨੂੰ ਨਾ ਮਤਲਬ ਵੀ ਇੰਨਾ ਬੜਾਵਾ ਨਹੀਂ ਦੇਣਾ ਚਾਹੀਦਾ, ਆਈ ਥਿੰਕ ਐਵੇਂ। ਮੈਡਮ ਤੁਹਾਨੂੰ ਲੱਗਦਾ ਵੀ ਜਦੋਂ ਵੀਡੀਓ ਵਾਇਰਲ ਹੋ ਰਹੀ ਹੈ ਤਾਂ ਸਮਾਜ ਦੇ ਵਿੱਚ ਮੈਸੇਜ ਜਿਹੜਾ ਬਹੁਤ ਗਲਤ ਗਿਆ, ਤੁਹਾਨੂੰ ਲੱਗਦਾ ਵੀ ਇੱਦਾਂ ਦੀ ਜਿਹੜੀ ਵੀਡੀਓ ਬਣਾ ਕੇ ਤਾਂ ਆਪਾਂ ਕੀ ਸਮਾਜ ਨੂੰ ਮੈਸੇਜ ਦੇ ਰਹੇ ਹਾਂ? ਦੇਖੋ, ਮੈਂ ਸਭ ਦੀ ਆਪਦੀ ਆਪਦੀ ਸੋਚ ਆ, ਮੈਂ ਕੁਛ ਨਹੀਂ ਸੋਚ ਰਹੀ ਇਸ ਬਾਰੇ। ਸੋਸ਼ਲ ਮੀਡੀਆ 'ਤੇ ਚਲਾਉਂਦੇ ਹੋ ਤੁਸੀਂ, ਅਤੇ ਖਾਸ ਮੈਂ ਨਾ ਗੱਲ ਕੀਤੀ ਆ ਵੀ ਕਿ ਫਾਇਦੇ ਕੀ ਨੇ ਸੋਸ਼ਲ ਮੀਡੀਆ ਦੇ, ਕੋਈ ਖਾਸ ਕੋਈ ਗਿਆਨ ਮਿਲਦਾ ਜਾਂ ਫਿਰ? ਆਪਦੀ ਆਪਦੀ ਸੋਚ ਆ, ਹੈ ਨਾ, ਜੋ ਉਹਨੂੰ ਚੰਗੀ ਤਰੀਕੇ ਨਾਲ ਯੂਜ਼ ਕਰੂਗਾ ਉਹਦੇ ਲਈ ਠੀਕ ਹੈ, ਜੋ ਮਤਲਬ ਗਲਤ ਚੀਜ਼ਾਂ ਵੱਲ ਜਾਊਗਾ ਉਹਦੇ ਲਈ ਤਾਂ ਗਲਤ ਹੀ ਆ। ਕਿੰਨੇ ਜਣੇ ਮਤਲਬ ਬਿਜ਼ਨਸ ਕਰਦੇ ਨੇ, ਹੈ ਨਾ, ਉਹ ਪ੍ਰੋਫਿਟ ਵੀ ਕਰ ਰਹੇ ਨੇਗੇ, ਕਈ ਕਈ ਮਤਲਬ ਵਿਆਹ ਫਾਲਤੂ ਦੇ ਚੀਜ਼ਾਂ 'ਚ ਟਾਈਮ ਵੇਸਟ ਕਰ ਰਹੇ ਨੇਗੇ। ਇਹ ਤਾਂ ਆਪਦੀ ਸੋਚ ਆ, ਹੈ ਨਾ, ਵੀ ਬੰਦੇ ਨੇ ਆਪਦਾ ਦਿਮਾਗ ਕਿੱਥੇ ਲਾਉਣਾ, ਕੋਈ ਪੁੱਠੇ ਕੰਮਾਂ 'ਚ ਲਾਉਂਦਾ, ਕੋਈ ਸਿੱਧੇ ਕੰਮਾਂ 'ਚ ਲਾਉਂਦਾ ਹੈਗਾ, ਇਹ ਤਾਂ ਮਤਲਬ ਵੀ ਆਪਦੀ ਆਪਦੀ ਸੋਚ ਹੁੰਦੀ ਹੈਗੀ। ਕਿਸੇ ਕਿਸੇ ਨੂੰ ਮਤਲਬ ਲੋਕਾਂ ਤੋਂ ਹੀ ਨਹੀਂ ਵੇਲ ਹੈਗੀ ਵੀ ਅਸੀਂ ਲੋਕ ਮਤਲਬ ਲੋਕਾਂ ਨੂੰ ਜ਼ਿਆਦਾ ਉਹ ਕਰਦੇ ਨੇਗੇ ਲਾਈਕ, ਹੈ ਨਾ,
तो यह चीज़ा गलत ने गे किसी आप कोई नहीं होंगे किसी मतलब जज करने वाले ज किसी मतलब भी है ना दसन वाले तो असं तो यही कहने भी आपका इंजॉय कर लाइफ तो मतलब भी दूजा घट हो कर सो बिल्कुल नौजवान भी जो पिछले ने उन्होंने भी अभी गलबात करा भाई जी की नाम है अपना कैप्शन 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 का कंपनी का नाम है मेरे ਮੇਰਾ ਨਾਮ ਹੈ ਕੈਪਸ਼ਨ ਹੈ ਵਾਹ ਜੀ ਵਾਹ ਕੀ ਕਰਦਾ ਬਾਈ ਜੀ ਵਿਹਲੇ ਜੀ ਵਿਹਲੇ ਹਾਂ ਜੀ ਪਰ ਸੋਸ਼ਲ ਮੀਡੀਆ ਚਲਾਉਂਦੇ ਹੋਗੇ ਫਿਰ ਵਿਹਲੇ ਪੱਕਾ ਦਿਨ 'ਚ ਸਾਰਾ ਦਿਨ ਸੋਸ਼ਲ ਮੀਡੀਆ 'ਤੇ ਲੱਗੇ ਰਹਿੰਦੇ ਹੋ ਹਾਂ ਜੀ ਕੀ ਖਾਸ ਕੀ ਚੱਲ ਰਿਹਾ ਅੱਜ ਕੱਲ੍ਹ ਟ੍ਰੈਂਡਿੰਗ ਟ੍ਰੈਂਡਿੰਗ ਤਾਂ ਕੁਛ ਨਹੀਂ ਚੱਲ ਰਿਹਾ ਵਿਹਲੇ ਹਾਂ ਬਸ ਹੋਰ ਕੀ ਕਰੀਏ ਅੱਛਾ ਉਹ ਤਾਂ ਵੀਡੀਓ ਬੜੀ ਵਾਇਰਲ ਹੋਈ ਸੀ ਕਪਲ ਵੀਡੀਓ ਵਾਲੀ ਉਹ ਦੇਖੀ ਅਸੀਂ ਭਾਜੀ ਕਪਲ ਵੀਡੀਓ ਹਾਂ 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 ਯਾਰ ਉਲੜ ਪਈ ਵਾਲੀ ਹਾਂ ਹਾਂ ਤੁਹਾਨੂੰ ਲੱਗਦਾ ਭਾਈ ਉਹ ਸਹੀ ਸੀ ਯਾਰ ਗਲਤ ਆਪਾਂ ਨੂੰ ਦਾ ਪਤਾ ਵੀਰੇ ਉਹ ਵੀਡੀਓ ਬਣਾਉਣੀ ਉਹ ਗਲਤ ਸੀਗੀ ਸਾਰੀ ਗਲਤੀ ਉਹ ਵੀਰ ਦੀ ਹੈ ਜਿਹਨੇ ਹਨਾ ਵੀਡੀਓ ਬਣਾਈ ਆ ਇੱਕ ਤਾਂ ਨਾ ਇੰਨਾ ਵੀ ਸੋਸ਼ਲ ਨਹੀਂ ਹੋਣਾ ਚਾਹੀਦਾ ਇੰਨਾ ਵੀ ਆਪਾਂ ਨੂੰ ਪਬਲਿਕ 'ਚ ਨਹੀਂ ਜਾਣਾ ਚਾਹੀਦਾ ਕਿ ਹਾਂ ਵੀ ਬੈੱਡਰੂਮ 'ਚ ਆਪਣਾ ਮੋਬਾਈਲ ਲੈ ਕੇ ਵੱਗ ਜਾਈਏ ਅਤੇ ਕੀ ਕਹਿੰਦੇ ਆ ਉਹ ਆਡੀਓ ਸਾਰੀ ਗਲਤੀ ਆ ਵੀਰ ਦੀ ਨਾ ਵਿਚਾਰੀ ਬੀਬੀ ਦੀ ਗਲਤੀ ਆ ਕੁੱਲੜ ਪੀਜੇ ਵਾਲੀ ਦੀ ਸਾਰੀ ਉਹਦੀ ਗਲਤੀ ਆ ਉਹਨੂੰ ਵੀਡੀਓ ਨਹੀਂ ਬਣਾਉਣੀ ਚਾਹੀਦੀ ਸੀਗੀ ਵੀਰੇ ਤੁਹਾਨੂੰ ਕੀ ਲੱਗਦਾ ਬਾਈ ਜਦੋਂ ਆਪਾਂ ਇੱਦਾਂ ਦੀ ਵੀਡੀਓ ਸ਼ੇਅਰ ਕਰਦੇ ਹਾਂ ਕਿਤੇ ਨਾ ਕਿਤੇ ਨਾ ਗਲਤੀ ਤਾਂ ਆਪਣੀ ਵੀ ਹੈ ਵੀਰੇ ਗਲਤੀ ਸ਼ੇਅਰ ਕਰਨ ਵਾਲਿਆਂ ਦੀ ਗਲਤੀ ਹੈ ਵੀਰੇ ਇੱਕ ਤਾਂ ਜੀ ਮੈਂ ਤਾਂ ਅਪੀਲ ਕਰਦਾ ਕਿ ਜਿਹਦੇ ਕੋਲ ਵੀ ਵੀਡੀਓ ਹੁੰਦੀ ਆ ਵੀਡੀਓ ਡਿਲੀਟ ਕਰ ਦੇਵੇ ਅੱਗੇ ਤੋਂ ਸ਼ੇਅਰ ਨਾ ਕਰੇ ਕਿਉਂਕਿ ਹੈ ਨਾ ਕੁੜੀ ਦੀ ਇੱਜ਼ਤ ਆ ਉਹਨਾਂ ਨੂੰ ਮਜਬੂਰ ਨਾ ਕਰੋ ਕਿ ਕੋਈ ਗਲਤ ਸਟੈਪ ਚੱਕਣ ਬਿਲਕੁਲ ਸਭ ਦੇ ਘਰੇ ਧੀਆਂ ਭੈਣਾਂ ਨੇ ਵੀਡੀਓ ਡਿਲੀਟ ਕਰੋ ਕੱਲ੍ਹ ਨੂੰ ਅਗਲੇ 'ਤੇ ਬੀਤ ਰਹੀ ਆ ਕੱਲ੍ਹ ਨੂੰ ਆਪਣੇ ਘਰੇ ਵੀ ਬੀਤ ਸਕਦੀ ਹੈ ਇਹ ਗੱਲ ਦੇਖ ਕੇ ਕਰਨਾ ਚਾਹੀਦਾ ਵੀਡੀਓ ਡਿਲੀਟ ਕਰ ਦਿਓ ਦੇਖ ਲਈ ਚਲੋ ਦਿਖਾਤੀ ਕਿਸੇ ਨੂੰ ਹਨਾ ਗਲਤੀ ਬਈ ਆਪਣੀ ਆ ਵੀ ਯਾਰ ਇੰਨਾ ਵੀ ਯਾਰ ਵੀਡੀਓ ਬਣਾਉਣ ਦੀ ਨਹੀਂ ਲੋੜ ਨਹੀਂ ਸੀ ਯਾਰ ਇਹੋ ਜਿਹੇ ਕੰਮਾਂ 'ਚ ਕੀ ਲੋੜ ਆ ਕੰਮ ਬਣਨ ਦੀ ਵੀਰੇ ਜਿਹੜੇ ਅੱਜ ਕੱਲ੍ਹ ਦੇ ਲੋਕ ਨੇ ਸਵਾਦੀ ਨੇ ਬਈ ਯਾਰ ਦੋਨਾਂ ਨੂੰ ਭੇਜ ਦੇਗਾ ਵੀਡੀਓ ਉਹ ਦੇਖ ਲੂ ਅਗਲਾ ਅੱਗੇ ਤੇ ਅੱਗੇ ਵੱਜ ਆਈ ਜਾਊਗੀ ਸਵਾਦ ਲੈਣ ਦੀ ਦੁਨੀਆ ਹੈ ਯਾਰ ਲੋਕ ਤਾਂ ਵੀਰੇ ਕੀ ਕਹਿੰਦੇ ਆ ਉਹ ਮਤਲਬ ਕਿ ਆਹ ਚੀਜ਼ ਨੂੰ ਸਵਾਦ ਲੈਂਦੇ ਨੇ ਆਹ ਚੀਜ਼ਾਂ ਨਾ ਸ਼ੇਅਰ ਕਰਦੇ ਨੇ ਕੋਈ ਚੰਗੀ ਕੋਈ ਗੁਰਬਾਣੀ ਨੂੰ ਨਹੀਂ ਸ਼ੇਅਰ ਕਰਦਾ ਕੋਈ ਉਹਨੂੰ ਨਸ਼ੇ ਪੱਤੇ ਨੂੰ ਬੜਾ ਪ੍ਰਮੋਟ ਕਰਦੇ ਨੇ ਸੋ ਬਿਲਕੁਲ ਪਿੱਛੇ ਜਿਹੜੇ ਮੁੰਡੇ ਨੇ ਸੋਸ਼ਲ ਮੀਡੀਆ 'ਤੇ ਲੱਗੇ ਹੋਏ ਨੇ ਆਹ ਦੇਖ ਸਕਦੇ ਹੋ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਭਾਅ ਜੀ ਕੀ ਦੇਖ ਰਹੇ ਸੋਸ਼ਲ ਮੀਡੀਆ 'ਤੇ ਬਸ ਵੀਡੀਓ ਦੇਖ ਰਹੇ ਜੀ ਵਿਹਲੇ ਰੀਲਾਂ ਇੰਸਟਾਗ੍ਰਾਮ ਦੇ ਹੈ ਹਾਂਜੀ ਕੀ ਚੱਲ ਰਿਹਾ ਅੱਜ ਕੱਲ੍ਹ ਟ੍ਰੈਂਡਿੰਗ ਨਹੀਂ ਚੱਲ ਰਿਹਾ ਭਾਅ ਜੀ ਟ੍ਰੈਂਡਿੰਗ ਤਾਂ ਚੱਲੀ ਜਾਂਦੇ ਨੇ ਚੀਜ਼ਾਂ ਜੀ ਵੈਸੇ ਕੁੱਲੜ ਪੀਜੇ ਵਾਲੇ ਚੱਲ ਰਹੇ ਨੇ ਅੱਛਾ ਹਾਂਜੀ ਤੁਹਾਨੂੰ ਕੀ ਲੱਗਦਾ ਬਾਈ ਯਾਰ ਉਹ ਗਲਤ ਨਹੀਂ ਆ ਤੁਹਾਨੂੰ ਸ਼ੇਅਰ ਕਰ ਰਹੇ ਤੁਸੀਂ ਲੋਕਾਂ ਨੂੰ ਦਿਖਾ ਰਹੇ ਹੋ ਇੱਕ ਮੈਸੇਜ ਬਹੁਤ ਗਲਤ ਹੈ ਜੀ ਜਿਹੜੇ ਲੋਕ ਸ਼ੇਅਰ ਕਰਦੇ ਨੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਉਹ ਵੀ ਆਪਣੇ ਵਰਗੀ ਨੇ ਜੀ ਵੀ ਜੇ ਮੰਨ ਲਓ ਆਪਣੀ ਧੀਆਂ ਭੈਣਾਂ ਦੀ ਵੀਡੀਓ ਲੀਕ ਹੋ ਜੇ ਆਪਾਂ ਚੱਲ ਲਾਂਗੇ ਜਿਹੜੇ ਗੱਲ ਸੱਚੀ ਹੈ ਜੀ ਉਹ ਉਹਨਾਂ ਦੇ ਵਿਚਾਰਿਆਂ ਦੇ ਲਾ ਲਓ ਮਰਨ ਹੋ ਰਿਹਾ ਹੁਣ ਲੋਕਾਂ ਨੂੰ ਵੀ ਤਾਂ ਸੋਚਣਾ ਚਾਹੀਦਾ ਚੱਲ ਕਿਸੇ ਲਵੇ ਆ ਗਈ ਵੀ ਗਾਂ ਤੋਂ ਗਾਂ ਸ਼ੇਅਰ ਨਾ ਕਰੋ ਇਹ ਉਹਨਾਂ ਲਈ ਵੀ ਗਲਤ ਗੱਲ ਹੈ ਜੀ ਇਹ ਵੀਡੀਓ ਬਣਾਈ ਨਹੀਂ ਜਾਣੀ ਸੀ ਇਹਨਾਂ ਨੇ ਬਣਾਈ ਕਿਉਂ ਉਹਨਾਂ 'ਤੇ ਵੀ ਸਵਾਲ ਹੋਣਾ ਚਾਹੀਦਾ ਵੀ ਬਣਾਈ ਕਿਉਂ ਉਹਨਾਂ ਨੇ ਵੀਡੀਓ ਕੋਈ ਵੀ ਪਰਸਨਲ ਵੀਡੀਓ ਬਣਾਉਣੀ ਨਹੀਂ ਚਾਹੀਦੀ ਪਹਿਲਾਂ ਆਪਣੇ ਫੋਨ ਦੇ ਵਿੱਚ ਅੱਜ ਕੱਲ੍ਹ ਇਹੋ ਜਿਹੀਆਂ ਐਪਸ ਨੇ ਉਹ ਲੀਕ ਬਹੁਤ ਛੇਤੀ ਹੁੰਦੀਆਂ ਨੇ ਵੀਡੀਓ ਸਰ ਹਾਂਜੀ ਉਹ ਬਣਾਉਣੀ ਚਾਹੀਦੀ ਨਹੀਂ ਸੀਗੀ ਬਿਲਕੁਲ ਵੀ ਵੀਡੀਓ ਬਣਾ ਵੀ ਲਈ ਉਹਨਾਂ ਨੇ ਆਪਦਾ ਫੋਨ ਕਾਹਦੇ ਕਿਸੇ ਨੂੰ ਫੜਾਇਆ ਜਾਂ ਪਹਿਲੀ ਬਣਾ ਕੇ ਚੱਲ ਕੱਟ ਦਿੰਦੇ ਉਦੋਂ ਬਾਅਦ 'ਚ ਦੇਖ ਕੇ ਉਹਨਾਂ ਨੇ ਆਪਦੇ ਫੋਨ ਦੇ ਵਿੱਚ ਰੱਖੀ ਸੀ ਸਭ ਤੋਂ ਉਹਨਾਂ ਦੀ ਬੜੀ ਗਲਤੀ ਹੁਣ ਤੱਕ ਦੀ ਤਾਂ ਹੀ ਵੀਡੀਓ ਲੀਕ ਹੋਈ ਆ ਹੁਣ ਉਹ ਕਹਿ ਰਹੇ ਨੇ ਵੀ ਮੈਂ ਨਹੀਂ ਹੈਗਾ ਜੇ ਉਹ ਚੱਲ ਆਪਾਂ ਨੂੰ ਤਾਂ ਪਤਾ ਨਹੀਂ ਬਾਕੀ ਤਾਂ ਰੱਬ ਨੂੰ ਪਤਾ ਹੀ ਵੀ ਕੀ ਹੋਈ ਆ ਉਹਨਾਂ ਨਾਲ ਪਰ ਜਿਹੜੀ ਇਸ ਟਾਈਮ ਉਹਨਾਂ ਦੇ ਦਿਲ 'ਤੇ ਬੀਤ ਰਹੀ ਆ ਉਹ ਆਪਾਂ ਸੋਚ ਵੀ ਨਹੀਂ ਸਕਦੇ ਜਿੰਨੀ ਮਾੜੀ ਉਹਨਾਂ ਨਾਲ ਹੋ ਰਹੀ ਆ ਹੁਣ ਲਾ ਲਓ ਉਹਨਾਂ ਦੇ ਬੇਟਾ ਹੋਇਆ ਉਹਦੇ ਮੇਲਾ ਦਾ 5 ਕੁ ਦਿਨਾਂ ਦਾ ਬੇਟਾ ਹੋਇਆ ਸੀਗਾ ਉਹਨਾਂ ਦੀ ਲਾ ਲਓ ਵਾਈਫ ਦੀ ਕੀ ਬੁਰੀ ਹਾਲਤ ਹੋਊਗੀ ਜਿਹੜੀ ਐਂ ਕਰਕੇ ਐਂ ਵੀਡੀਓ ਆ ਗਈ ਭਾਈ ਤੁਸੀਂ ਸੋਚ ਸਮਝ ਕੇ ਵੀਡੀਓ ਅੱਗੇ ਸੈਂਡ ਕਰ ਦਿਓ ਕਿ ਬਿਨਾਂ ਸੋਚੀ ਸਮਝੇ ਅਸੀਂ ਸੈਂਡ ਹੀ ਨਹੀਂ ਕਰਦੇ ਜੀ ਵੀਡੀਓ ਅਸੀਂ ਸ਼ੇਅਰ ਬਿਲਕੁਲ ਵੀ ਨਹੀਂ ਕੀਤੀ ਸਾਡੇ ਕੋਲ ਤਾਂ ਵੀਡੀਓ ਆਈ ਸੀਗੀ ਅਸੀਂ ਡਿਲੀਟ ਕੀਤੀ ਸੀ ਨਾਲ ਦੇ ਨਾਲ ਅੱਛਾ ਸਾਡੇ ਕੋਲ ਵੀਡੀਓ ਅਸੀਂ ਸ਼ੇਅਰ ਕਰਨ ਦੇ ਉਹਦੇ ਹੱਕਦਾਰ 'ਚ ਹੈ ਨਹੀਂ ਸੀਗੇ ਉਹਨਾਂ ਤੋਂ ਗਲਤੀ ਹੋਈ ਜੀ ਇੱਕ ਮੂਰਖਾ ਤਾਂ ਸਾਰੇ ਮੂਰਖ ਨਾ ਬਣੋ ਤਾਂ ਸ਼ੇਅਰ ਕਰੋ ਨਾ ਵੀਡੀਓ ਆਪ ਜਿਹਦੇ ਜਿਹਦੇ ਫੋਨਾਂ 'ਚੋਂ ਡਿਲੀਟ ਕਰੋ ਆਪਾਂ ਨੂੰ ਕੀ ਲੈਣਾ ਅਗਲੇ ਨੇ ਵੀਡੀਓ ਬਣਾਈ ਆ ਤਾਂ ਡਿਲੀਟ ਕਰਨੀ ਚਾਹੀਦੀ ਆ ਉਹਨਾਂ ਨੂੰ ਵੀ ਅਤੇ ਸਭ ਨੂੰ ਡਿਲੀਟ ਕਰਨੀ ਚਾਹੀਦੀ ਆ ਤਾਂ ਬਿਲਕੁਲ ਅਸੀਂ ਜਿਹੜਾ ਲੋਕਾਂ ਦੇ ਵਿਚਾਰ ਜਿਹੜੇ ਨੇ ਉਹ ਤੁਹਾਡੇ ਤੱਕ ਪਹੁੰਚਾਏ ਨੇ ਤਾਂ ਕੀ ਜਿਹੜੇ ਲੋਕਾਂ ਦੇ ਵਿਚਾਰ ਨੇ ਉਹ ਅਲੱਗ ਅਲੱਗ ਜਿਹੜੇ ਨੇ ਲੋਕ ਉਹ ਰਾਏ ਰੱਖ ਰਹੇ ਨੇ ਪਟਿਆਲਾ ਤੋਂ ਕੈਮਰਾਮੈਨ ਕ੍ਰਿਸ਼ਨ ਦੇ ਨਾਲ ਅਮਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ